अजीत वैब टीवी देखने वाले सारे दर्शकों का स्वागत है। मैं हाँ स्वर्ण सिंह टैणा। हाजर हाँ प्रोग्राम कला ते कलाकार लैके पंजाबी गायकी दे वेड़े विच समय समय ते गायक रूपी सैकड़े इहोजे फुल खिड़े ने जिन्हां ने अपनी आवाज़ दे सदका सब नूं मंत्र मुग्ध किया है। पर बहुगिणती कलाकारां दे उत्ते एक शिकवा इस गल दा जरूर रहा कि उन्हां ने कमर्शियल पक्ष नूं अपनाउंदिआं समाजिक सरोकारां नूं दरकिनार किया है। उन्हां दे वल्लों वपारक हित नूं ध्यान विच रखदिआं धीआं पैणा दी इज्जत दी पेशकारी करन वाले गीतां नूं अखों परोखे कर दिता है। पर सानू इस गल दी बड़ी तसली भी है कि पंजाबी गायकी दी उस फुलवाड़ी विच प्रितपाल सिंह नां दा एक इहो जिहा गायक भी मौजूद है जिन्हां ने 50 तों वध कैसटां हुण तक कीतियां ने। शायद तुसीं हैरान होवोगे कि प्रितपाल सिंह कौण होए। असल दे विच प्रितपाल सिंह उर्फ पाली दे तवालिया ने जिन्हां ने पिछले लंबे समय तों धीआं भैणां दी इज्जत वाले इहो जिहे गीत गाए कि अज थां थां ते उन्हां दी गायकी दी उदाहरण दित्ती जांदी है कि जेकर पैसा कमाउणा है, जेकर इज्जत कमाउणी है तां पाली दे तवालिया वांग क्यों ना कमाई जावे। सानू इस गल दी बड़ी तसली है कि पाली दे तवालिया जी अज साडे स्टूडियो दे विच अपड़े ने, स्वागत करदे आं उन्हां दा। पाली जी, अजीत वैब टीवी दे स्टूडियो विच तुहाडा स्वागत है। शुक्रिया शुक्रिया जी, बहुत मेहरबानी टैन साहब। पाली जी, सब तो पहला तो असीं रस्मी जिहा सवाल करांगे। हाँ जी। कि प्रितपाल सिंह नां दा बच्चा जिहड़ा कि पिंड देतवाल विच पैदा होया, हाँ जी, उहने पाली देतवालिया बनन तक दा सफर किवें तय कीता? गल है स्वर्ण जी, पहला तो मेरे वालों सारे स्रोतों ने प्यार भरी सत श्री अकाल जी। मैं तुहाडा बड़ा शुक्रगुजार हाँ अजीत वैबसाइट का भी तुसीं मैनूं स्रोतों दूर रू कर रहे हो जी। हाँ, बहुत चंगा लगता। बाकी मेरा जिहड़ा प्रितपाल नाम है, मेरा कागजी नाम है। अच्छा जी। बाकी जिहड़ा मेरा पाली नाम आ, मेरी माँ का नाम रख्या है। अच्छा जी। तो गल मेरे स्रोते भी उन्होंने पाली देतवाली नाम कहन लग गए, क्योंकि जो बंदे का छोटा जिहा नाम होवे भावें वड्डा होवे पाली दे उहदे नाल उहदे पिंड दा नाम जुड़ जावे। बिल्कुल। यानी देत वालिया जदों लगदे ना वालिया, जिवें लुधियानवी देव थरीके वाला इंद्रजी हसनपुरी, तो उहदे नाल जदों उहदे पिंड दा नाम जुड़दा ना उत्थे दा पता लगदा वी उत्थे दा जंपल, उत्थे दा वसनीक है। हांजी। ते गाउण दा शौक किवें पिया, इह पिता पुरखी सी जां अपने आप चिणक पैदा होई? नहीं स्वर्ण जी, ਇਹ ਕੋਈ ਪਿਤਾ ਪੁਰਖੀ ਨਹੀਂ ਸੀ, ਸਾਡੇ ਖਾਨਦਾਨ ਵਿੱਚ ਕੋਈ ਕਲਾਕਾਰੀ ਨਹੀਂ ਸੀਗਾ। ਅੱਛਾ ਜੀ। ਅਤੇ ਮੈਂ ਸਕੂਲ ਦੇ ਵਿੱਚ ਵਾਰ ਦਰਬਾਰ ਦੇ ਵਿੱਚ ਮਾਸਟਰ ਜੀ ਹੁਣਾਂ ਨੂੰ ਪਹਿਲਾਂ ਜਨ ਗਨ ਮਨ ਹਾਰਮੋਨੀਅਮ ਦੇ ਨਾਲ ਅੱਛਾ ਜੀ ਗਾ ਕੇ ਸੁਣਾਉਂਦੇ ਹੁੰਦੇ ਸੀ। ਉਹਨਾਂ ਨੇ ਫਿਰ ਸਾਤੋਂ ਸ਼ਨੀਵਾਰ ਨੂੰ ਇੱਕ ਦੋ ਦੇਸ਼ ਪਿਆਰ ਦੇ ਗੀਤ ਸੁਣਨੇ ਬਾਲ ਸਭਾ 'ਚ। ਹਾਂਜੀ, ਬਾਲ ਸਭਾ ਦੇ ਵਿੱਚ। ਉੱਥੋਂ ਮੈਨੂੰ ਇਹ ਦਿਲਚਸਪੀ ਹੋ ਗਈ। ਅੱਛਾ ਜੀ। ਹਾਂਜੀ ਹਾਂਜੀ। ਅਤੇ ਕਦੇ ਸੋਚਿਆ ਸੀ ਕਿ ਕੈਸਟ ਖੇਤਰ ਦੇ ਵਿੱਚ ਅੱਜ ਵਾਂਗ ਵਿਚਰੋਂਗੇ? ਨਹੀਂ ਭਾਜੀ, ਨਹੀਂ। ਮੈਂ ਤਾਂ ਗੀਤ ਜਿੰਨੇ ਲਿਖੇ ਬਹੁਤ ਪੰਜਾਬ ਦੇ ਅੱਛੇ ਅੱਛੇ ਕਲਾਕਾਰਾਂ ਨੇ, ਚੋਟੀ ਦੇ ਕਲਾਕਾਰਾਂ ਨੇ, ਮਾਨਕ ਸਾਹਿਬ ਜੀ, ਛਿੰਦਾ ਜੀ, ਸੰਦੀਲਾ ਜੀ, ਪਰਮਿੰਦਰ ਜੀ, ਬਹੁਤ ਚੋਟੀ ਦੇ ਕਲਾਕਾਰਾਂ ਨੇ ਮੇਰੇ ਗੀਤ ਗਾਏ ਆ। ਮੈਂ ਇਹਨਾਂ ਤੋਂ ਜਿੰਨੀ ਕੁ ਰਾਇਲਟੀ ਮਿਲਦੀ ਸੀ, ਜਿਹੜੀ ਸੇਵਾ ਫਲ ਮਿਲਦਾ ਸੀ ਜੀ ਜੀ, ਉਹਦੇ ਨਾਲ ਸਰਦਾ ਨਹੀਂ ਸੀ। ਅੱਛਾ ਜੀ। ਫਿਰ ਮੈਂ ਇੱਕ ਦਿਨ ਅਡੋਲ ਖਾਲਸਾ ਰਿਕਾਰਡ ਮਾਨਕ ਸਾਹਿਬ ਦਾ ਕਰ ਰਹੇ ਸੀ, ਅੱਛਾ ਜੀ, ਅਹੂਜਾ ਸਾਹਿਬ ਦਿੱਲੀ, ਅਤੇ ਮੈਂ ਉਹਨਾਂ ਨੂੰ ਗਾ ਕੇ ਸੁਣਾਇਆ ਵੀ ਬਾਜਾਂ ਵਾਲਿਆ ਕਹਾਣੀ ਤੇਰੀ ਸੁਣ ਕੇ ਅੱਖੀਆਂ 'ਚ ਨੀਡਲ ਦਾ। ਅੱਛਾ ਜੀ। ਮੈਨੂੰ ਹੂਜਾ ਸਾਹਿਬ ਕਹਿੰਦੇ ਵੀ ਉਹ ਰੋਟੀ ਖਾਣ ਗਏ ਆ ਵੀ ਤੇਰੇ ਆਪਾਂ ਦੋ ਗੀਤ ਕਰਨੇ। ਅੱਛਾ ਜੀ। ਉਹ ਖਾਣਾ ਖਾਣ ਗਏ ਦੋ ਘੰਟਿਆਂ ਵਿੱਚ ਉਹਨਾਂ ਨੇ ਮੇਰੇ ਦੋ ਗੀਤ ਗਾ ਲਏ। ਅੱਛਾ। ਅਤੇ ਉਦੋਂ ਤੋਂ ਉਹਨਾਂ ਨੇ ਮੈਨੂੰ ਕਲਾਕਾਰੀ ਦਾ ਆਸ਼ੀਰਵਾਦ ਦਿੱਤਾ ਹੂਜਾ ਸਾਹਿਬ। ਤੁਸੀਂ ਗੱਲ ਕੀਤੀ ਕਿ ਪਹਿਲਾਂ ਗੀਤ ਲਿਖਦੇ ਰਹੇ ਹੋ ਫਿਰ ਗਾਇਕੀ ਵੱਲ ਮੋੜ ਲਿਆ। ਹਾਂਜੀ ਹਾਂਜੀ। ਪਰ ਜਿੰਨਾ ਕੁ ਪਾਲੀ ਜੀ ਮੈਂ ਤੁਹਾਡੇ ਬਾਰੇ ਪੜ੍ਹਿਆ, ਕੁਝ ਕੁ ਲੋਕਾਂ ਦੇ ਕੋਲੋਂ ਸੁਣਿਆ ਵੀ ਕਿ ਤੁਸੀਂ ਆਪਣੀ ਗੀਤਕਾਰੀ ਦੇ ਸ਼ੁਰੂਆਤ ਵਕਤ ਦੇ ਮੌਕੇ ਕੁਝ ਕੁ ਇਹੋ ਜਿਹੇ ਗਾਣੇ ਲਿਖੇ ਜਿਨ੍ਹਾਂ ਦੇ ਉੱਤੇ ਕਿੰਤੂ ਹੋ ਸਕਦਾ ਹੈ। ਹਾਂਜੀ ਹਾਂਜੀ। ਅਮਰ ਸਿੰਘ ਚਮਕੀਲਾ ਨੇ ਵੀ ਗਾਏ, ਕੁਝ ਹੋਰ ਕਲਾਕਾਰਾਂ ਨੇ ਵੀ ਗਾਏ, ਪਰ ਬਾਅਦ ਦੇ ਵਿੱਚ ਅਚਾਨਕ ਤੁਸੀਂ ਧੀਆਂ ਭੈਣਾਂ ਦੀ ਗਾਇਕੀ ਵੱਲ ਇਹੋ ਜਿਹਾ ਪੱਕੇ ਤੌਰ 'ਤੇ ਮੋੜ ਕੱਟਿਆ ਕਿ ਅੱਜ ਤੱਕ ਉਸ ਥਾਂ 'ਤੇ ਪਹਿਰਾ ਦੇ ਰਹੇ ਹੋ। ਇਹ ਪਹਿਲਾਂ ਜੋ ਮੁੱਛ ਫੁੱਟ ਸੀ ਜਦੋਂ ਹਾਂਜੀ ਹਾਂਜੀ ਛੋਟੀ ਉਮਰ ਸੀ, ਉਦੋਂ ਜਿਹੜੇ ਗੀਤ ਤੁਸੀਂ ਲਿਖੇ ਉਹ ਕਦੇ ਕਦੇ ਹੁਣ ਮਲਾਲ ਹੁੰਦਾ ਕਿ ਨਹੀਂ? ਕਈ ਵਾਰੀ ਹੁੰਦਾ, ਬੰਦਾ ਪਹਿਲੀ 'ਚ ਦਾਖਲ ਹੁੰਦਾ ਨਾ, ਫਿਰ ਪ੍ਰਾਇਮਰੀ 'ਚ ਆ ਜਾਂਦਾ। ਮੈਂ ਗੀਤਕਾਰੀ ਵਿੱਚ ਪ੍ਰਾਇਮਰੀ ਤੋਂ ਸ਼ੁਰੂ ਕਰਦਾ, ਫਿਰ ਬੰਦਾ ਮਿਡਲ 'ਚ ਆ ਜਾਂਦਾ, ਫਿਰ ਹਾਈ 'ਚ ਆ ਜਾਂਦਾ, ਫਿਰ BA MA ਕਰ ਜਾਂਦਾ ਹੈ ਨਾ, ਫਿਰ ਉਦੋਂ ਆ PhD ਨੂੰ ਆ ਜਾਂਦਾ ਜਾਂ BSc ਜਾਂ MSc ਨੂੰ ਲੱਗਦਾ ਹੈ ਨਾ। ਮੈਂ ਇਸੇ ਤਰ੍ਹਾਂ ਉਦੋਂ ਮੈਂ ਪ੍ਰਾਇਮਰੀ 'ਤੇ ਲਿਖਾਈ ਸੀ ਮੇਰੀ ਗੀਤਕਾਰੀ ਦੀ। ਅੱਛਾ ਜੀ। ਉਦੋਂ ਬਾਅਦ ਤੁਹਾਡੇ ਵਰਗੇ ਸੱਜਣ ਕੁਛ ਹੋਰ ਜਿਨ੍ਹਾਂ ਨੂੰ ਮੈਂ ਗੀਤ ਸੁਣਾਉਂਦਾ ਹੁੰਦਾ ਸੀ ਨਾ, ਗੁਰਦਿਆਲ ਸਿੰਘ PTI ਸੀਗੇ ਭਾਜੀ, ਉਹ ਇਸੇ ਵੱਲ ਉਹਨਾਂ ਦਾ ਪਿੰਡ ਸੀ, ਉਹ ਮੈਨੂੰ ਦੱਸਦੇ ਰਹਿੰਦੇ ਸੀ ਪਾਲੀ ਆ ਤੇਰਾ ਗੀਤ ਚੰਗਾ ਨਹੀਂ ਆ, ਠੀਕ ਆ, ਇਹਨੂੰ ਠੀਕ ਕਰ ਲਾ। ਮੈਂ ਦੇਵ ਭਾਈ ਤੋਂ ਵੀ ਕੁਛ ਸੇਧ ਲੈਂਦਾ ਰਿਹਾ। ਅੱਛਾ ਜੀ। ਅਤੇ ਉਹਨਾਂ ਨੇ ਮੈਨੂੰ ਦੱਸਣਾ, ਫਿਰ ਮੈਂ ਹੌਲੀ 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 ਗੀਤਾਂ ਦੀ ਸੋਧ ਕਰਦਾ ਗਿਆ, ਅਤੇ ਜਦੋਂ ਮੈਂ ਗੀਤ ਗਾਇਆ ਵੀ ਮਾਮਾ ਅਤੇ ਧੀਆਂ ਵਰਗਾ ਰਿਸ਼ਤਾ ਕੋਈ ਹੋਰ ਨਹੀਂ, ਕਮਰਜੀਤ ਕੁੱਕੂ ਆ ਜੀ, ਅਤੇ ਇੱਕ ਸੀ ਗੋਵਰਧਨ ਸ਼ਰਮਾ ਜੀ, ਇਹਨਾਂ ਨੇ ਮੈਨੂੰ ਚੰਡੀਗੜ੍ਹ ਗੀਤ ਰਿਕਾਰਡ ਕੀਤਾ ਸੀ ਭਾਅ ਜੀ, ਨਹੀਂ ਤਾਂ ਕਲਾਕਾਰ ਨੂੰ ਉਦੋਂ ਕਿਤੇ ਕੋਈ ਕਰ ਨਹੀਂ ਸੀ ਜਾਂਦਾ ਰਿਕਾਰਡ।
ਤੇ ਇਹਨਾਂ ਨੂੰ ਮੈਂ ਇੱਕ ਦਿਨ ਮੈਂ ਸਟੇਜ 'ਤੇ ਸੁਣਾਇਆ ਗੀਤ, ਕਹਿੰਦੇ ਵੀ ਤੇਰਾ ਗੀਤ ਚੀਮਾ ਸਟੂਡੀਓ ਦੇ ਵਿੱਚ ਮੈਨੂੰ ਰਿਕਾਰਡ ਕਰਕੇ ਲਏ। ਅੱਛਾ ਜੀ। ਅਤੇ ਉਦੋਂ ਤੋਂ ਅਸਲ ਮੇਰਾ ਗੀਤਾਂ ਦਾ ਮੋੜ ਦੂਜਾ ਸ਼ੁਰੂ ਹੋ ਗਿਆ ਵੀ ਮੈਂ ਗੀਤ ਚੰਗੇ ਹੀ ਗਾਉਣੇ ਆ। ਮੈਨੂੰ ਇਹ ਸਮਝ ਆ ਗਈ ਵੀ ਲੋਕੀ ਚੰਗੇ ਗੀਤਾਂ ਦਾ ਵੀ ਹੁੰਗਾਰਾ ਦਿੰਦੇ। ਤੁਸੀਂ ਗੱਲ ਕੀਤੀ ਸੀ ਮਾਵਾਂ ਅਤੇ ਧੀਆਂ ਵਰਗਾ ਰਿਸ਼ਤਾ ਕੋਈ ਹੋਰ ਨਹੀਂ, ਅਤੇ ਅਸੀਂ ਚਾਹੁੰਦੇ ਹਾਂ ਕਿ ਇਸ ਗੀਤ ਦੀਆਂ ਕੁਝ ਸਤਰਾਂ ਸਾਡੇ ਦਰਸ਼ਕਾਂ ਨਾਲ ਵੀ ਸਾਂਝੀਆਂ। ਠੀਕ ਹੈ ਜੀ। ਦੁਨੀਆਂ ਦੇ ਉੱਤੇ ਰਿਸ਼ਤੇ, ਦੁਨੀਆਂ ਦੇ ਉੱਤੇ ਰਿਸ਼ਤੇ, ਨਾਤਿਆਂ ਦੀ ਥੋੜ ਨਹੀਂ, ਮਾਵਾਂ ਤੇ ਧੀਆਂ ਵਰਗਾ ਰਿਸ਼ਤਾ ਕੋਈ ਹੋਰ ਨਹੀਂ, ਮਾਵਾਂ ਤੇ ਧੀਆਂ ਵਰਗਾ ਰਿਸ਼ਤਾ ਕੋਈ ਹੋਰ ਨਹੀਂ। ਕਦੇ ਇਸ ਗੱਲ ਦਾ ਅਹਿਸਾਸ ਹੋਇਆ ਕਿ ਨਹੀਂ ਕਿ ਜੇਕਰ ਮੈਂ ਵੀ ਕਮਰਸ਼ੀਅਲ ਗਾਉਂਦਾ ਜਿਵੇਂ ਅੱਜ ਦੀ ਪੀੜ੍ਹੀ ਗਾਉਂਦੀ ਆ, ਜਾਂ ਤੁਹਾਡੇ ਹਮ ਉਮਰ ਹੋਰ ਕਲਾਕਾਰ ਨੇ ਜਿਹੜੇ ਉਹ ਵੀ ਗਾਉਂਦੇ ਰਹੇ ਨੇ, ਤਾਂ ਫਿਰ ਮੇਰਾ ਅੱਜ ਨਾਲੋਂ ਵੱਧ ਨਾਂ ਤੇ ਨਾਵਾਂ ਹੋਣਾ ਸੀ। ਕਦੇ ਇਸ ਗੱਲ ਦਾ ਅਹਿਸਾਸ ਹੋਇਆ, ਕਦੇ ਮਲਾਲ ਹੋਇਆ? ਸਵਰਨ ਭਾਅ ਜੀ, ਗੱਲ ਇਹ ਹੈ ਵੀ ਗੁਰਬਾਣੀ ਵਿੱਚ ਲਿਖਿਆ ਵੀ ਜਿਹੜੇ ਬੰਦੇ ਨੂੰ ਸਬਰ ਅਤੇ ਸੰਤੋਖ ਆ ਜਾਵੇ ਨਾ, ਉਹਦੇ ਵਰਗੀ ਚੀਜ਼ ਕੋਈ ਨਹੀਂ। ਸਹੀ ਹੈ। ਮੈਨੂੰ ਨਾ ਮਹਾਰਾਜ ਦੀ ਕਿਰਪਾ ਦੇ ਨਾਲ ਸਬਰ ਸੰਤੋਖ ਆ ਮਿਲਿਆ ਵਾ। ਮੈਨੂੰ ਕਹੇ ਜਿਹੜੇ ਦੋਸਤ ਬੱਤੀ ਵੀ ਮਿਲੇ ਮਿਲਦੇ ਆ ਨਾ, ਉਹ ਕਹਿੰਦੇ ਪਾਲੀ ਕੋਈ ਨਹੀਂ, ਤੇਰਾ ਕੰਮ ਚੱਲੂਗਾ, ਰੋਟੀ ਜੋਗਾ ਤਾਂ ਤੂੰ ਮਰ ਨਹੀਂ ਲੱਗਿਆ, ਵੀ ਇਹੋ ਜਿਹੇ ਗੀਤ ਨਹੀਂ ਤੂੰ ਛੱਡਣੇ। ਅਤੇ ਜਿਹੜੇ ਸੱਜਣ ਚੰਗੇ ਕਹਿੰਦੇ ਵੀ ਸੱਚੇ ਮਾਰਗ ਚੱਲਦਾ ਤਾਂ ਉਸਤ ਤਕਰੇ ਜਹਾਨ, ਮੈਂ ਯਮਲੇ ਜੱਟ ਦੇ ਗੀਤਾਂ ਨੂੰ ਨਵੇਂ ਬਹੁਤ ਚੰਗਾ ਸਮਝਦਾ। ਮੈਨੂੰ ਉਹਨਾਂ ਤੋਂ ਬੜੀ ਸੇਧ ਮਿਲੀ। ਕਹਿੰਦਾ ਪਾਲੀ ਵੀ ਮੇਰੇ ਵਿਆਹ ਨੂੰ ਉਹਨਾਂ ਨੇ ਸਿਰਾ ਬੋਲਿਆ ਸੀ ਯਮਲੇ ਜੱਟ ਨੇ, ਕਹਿੰਦਾ ਪਾਲੀ ਮੈਂ 5 ਰੁਪਏ ਸਾਈ ਨੂੰ ਜਾਂਦਾ ਹੁੰਦਾ ਸੀ, ਮੈਨੂੰ ਵਿਆਹ 'ਤੇ ਜਿਵੇਂ ਲੋਕ ਕੁੜੀਆਂ ਨੂੰ ਸਿੱਖਿਆ ਦਿੰਦੇ, ਮੈਨੂੰ ਸਿੱਖੇ ਸਿਹਰੇ ਵਿੱਚ ਮੈਨੂੰ ਦੱਸਦੇ ਸੀ ਪਾਲੀ ਤੂੰ ਐਂ ਗੀਤ ਲਿਖਣੇ ਆ, ਐਂ ਤੂੰ ਗਾਉਣੇ ਆ, ਯਮਲੇ ਜੱਟ ਦੇ ਤੁਸੀਂ ਦੇਖੋ ਕਿਆ ਬਾਤ। ਹਾਂ, ਉਹਨਾਂ ਤੋਂ ਵੀ ਬੜੀ ਸਿੱਖਿਆ ਮਿਲੀ ਚੰਗੇ ਚੰਗੇ ਕਲਾਕਾਰਾਂ ਤੋਂ। ਅਤੇ ਪਾਲੀ 'ਚ ਕਿੰਨੀਆਂ ਕੈਸਟਾਂ ਆਈਆਂ ਹੁਣ ਤੱਕ? ਕੈਸਟਾਂ ਮੇਰੀਆਂ ਹੋ ਗਈਆਂ ਬਾਜੀ 56 ਕੈਸਟਾਂ ਹੋ ਗਈਆਂ, 56 ਤੋਂ ਵੱਧ ਹੀ ਆ। ਅੱਛਾ ਜੀ। ਹਾਂਜੀ। ਅਤੇ ਜੋ ਰਾਇਲਟੀ ਵਾਲੀ ਤੁਸੀਂ ਗੱਲ ਕੀਤੀ ਕਿ ਪਹਿਲਾਂ ਤੁਹਾਨੂੰ ਰਾਇਲਟੀ ਮਿਲਦੀ ਰਹੀ ਹੈ, ਉਹ ਅੱਜ ਦੇ ਸਮੇਂ ਦੇ ਵਿੱਚ ਵੀ ਮਿਲਦੀ ਹੈ ਜਾਂ ਨਹੀਂ? ਨਹੀਂ, ਅੱਜ ਦੇ ਸਮੇਂ 'ਚ ਇੱਕ ਬੋਂਬੇ ਬਣੀ ਆ ਸੰਸਥਾ, ਉਹ ਥੋੜ੍ਹੇ ਉੱਤੇ ਪੈਸੇ ਭੇਜਣ ਲੱਗੀ ਇਹਨਾਂ ਦਾ। HMB ਦਿਨ ਤਾਂ ਹੋ ਗਏ 10-15 ਸਾਲ ਭੇਜੇ ਨਹੀਂ ਪੈਸੇ। ਅੱਛਾ ਜੀ। ਹਾਂ, HMB ਤੋਂ ਪਹਿਲਾਂ 20 ਰੁਪਏ ਮਿਲਦੇ ਹੁੰਦੇ ਸੀ, ਉਦੋਂ ਬਾਅਦ 6-6, 7-7 ਹਜ਼ਾਰ, 10-10 ਹਜ਼ਾਰ ਰੁਪਏ ਗੀਤਾ ਭੇਜਣ ਲੱਗ ਗਏ, ਉਹਦਾ ਕੋਈ ਗੁਜ਼ਾਰਾ ਹੋ ਜਾਂਦਾ ਸੀ। ਅੱਛਾ। ਵੈਸੇ ਮੈਂ ਸਰਵਿਸ ਕਰਦਾ ਸੀ ਨਾਲ, ਇਹਦਾ ਕਰਕੇ ਮੇਰਾ ਗੁਜ਼ਾਰਾ ਹੋ ਗਿਆ। ਕਿਆ ਬਾਤ, ਤੁਹਾਡਾ ਇੱਕ ਗਾਣਾ ਬੜਾ ਮਕਬੂਲ ਹੋਇਆ ਸੀ। ਹਾਂ, ਜਦੋਂ ਕਾਰਗਿਲ ਦੀ ਜੰਗ ਹੋਈ ਆ, ਉਹ ਫੌਜੀ ਵੀਰਾਂ ਦੀ ਪ੍ਰੇਰਨਾ ਵਾਲਾ ਸੀਗਾ ਕਿ ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ, ਅਸੀਂ ਚਾਹੁੰਦੇ ਆ ਕਿ ਉਹ ਵੀ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨ। ਮੈਂ ਤੁਹਾਨੂੰ ਸੁਣਾ ਦਿੰਦਾ ਗੀਤ ਬਾਜੀ, ਜਦੋਂ ਕਿਤੇ ਕਾਰਗਿਲ ਦੀ ਲੜਾਈ ਹੋਈ ਹੈ ਨਾ, ਉਦੋਂ ਕਾਫੀ ਕਲਾਕਾਰਾਂ ਨੇ ਗੀਤ ਗਾਏ TV 'ਤੇ, ਪਰ ਮੇਰਾ ਵਾਲਾ ਗੀਤ ਨਾ ਕਲੈਕਟ ਕਰ ਗਿਆ ਸੀ। ਹਾਂ, ਬਹੁਤ ਅੱਛਾ ਗੀਤ ਸੀਗਾ ਵੀ ਜਿਹੜੀ ਕਿਸੇ ਭੈਣ ਦਾ ਵੀਰ ਫੌਜੀ ਆ, ਮਾਂ ਦਾ ਪੁੱਤ ਫੌਜੀ ਆ, ਠੀਕ ਹੈ ਜੀ, ਕਿਸੇ ਭਰਾ ਦਾ ਭਰਾ ਫੌਜੀ ਆ, ਬਹੁਤ ਅੱਛਾ ਗੀਤ ਸੀਗਾ। ਜਦ ਪੀੜ ਦੇਸ਼ ਤੇ ਪੈਂਦੀ, ਜਿੰਦ ਨਿਸ਼ਾਵਰ ਕਰਦੇ ਨੇ, ਪੱਗਾਂ ਵਾਲੇ ਹੁੰਦੇ ਜਿਹੜੇ ਦੇਸ਼ ਲਈ ਮਰਦੇ ਨੇ, ਗੱਭਰੂ ਅਣਖੀਲੇ ਲੈਂਦੇ ਮੌਤ ਨਾ ਲਾਵਾਂ ਨੇ, ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ, ਪੁੱਤ ਜਿਨ੍ਹਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਨੇ। ਤੁਹਾਡਾ ਇੱਕ ਗਾਣਾ ਹੋਰ ਬੜਾ ਮਕਬੂਲ ਹੋਇਆ ਸੀ ਜਿਹੜਾ ਨਸ਼ਿਆਂ ਦੇ ਖਿਲਾਫ ਸੀ, ਜਿਹਦੇ ਵਿੱਚ ਇੱਕ ਧੀ ਆ ਜਿਹੜੀ ਉਹਦਾ ਸੀਗਾ ਉਲਾਂਭਾ ਆਪਣੇ ਬਾਪ ਨੂੰ, ਘਰਵਾਲੀ ਆਪਣੇ ਪਤੀ ਨੂੰ ਉਲਾਂਭਾ ਦਿੰਦੀ ਆ ਵੀ ਬੱਚੇ ਜਵਾਨ ਹੋ ਗਏ, ਵੀ ਧੀ ਵੀ ਵਿਆਹਣ ਵਾਲੀ ਹੋ ਗਈ ਆ। ਹਾਂਜੀ ਹਾਂਜੀ। 15 ਸਾਲ ਤਾਂ ਹੋ ਗਏ ਤੇਰੀਆਂ ਮਿੰਨਤਾਂ ਕਰਦੀ ਨੂੰ, ਹੱਥ ਜੋੜ ਕੇ ਤੇਰੇ ਪੈਰੀ ਚੁੰਨੀਆਂ ਤਰਦੀ ਨੂੰ, ਘਰ ਵਿੱਚ ਰਹੇ ਕਲੇਸ਼ ਲੜਾ ਕੇ ਮਾਰੂ ਵੇ ਮਾਇਆ, ਧੀ ਹੋ ਗਈ ਮੁਟਿਆਰ ਤੂੰ ਛੱਡ ਦੇ ਦਾਰੂ ਵੇ ਮਾਇਆ, ਧੀ ਹੋ ਗਈ ਮੁਟਿਆਰ ਤੂੰ ਛੱਡ ਦੇ ਦਾਰੂ ਵੇ ਮਾਇਆ। ਨਵਾਂ ਕੀ ਕਰ ਰਹੇ ਹੋ? ਨਵਾਂ ਮੈਂ ਜੀ ਪਿੱਛੇ ਜਿਹੇ ਇੱਕ ਮੇਰੀ ਕੈਸਟ ਆਈ ਆ ਮਾਂ ਦੀ ਚਿੱਠੀ। ਅੱਛਾ ਜੀ। ਉਹਦੇ ਵਿੱਚ ਮੈਂ ਕਿ ਨਸ਼ਿਆਂ ਬਾਰੇ ਗੀਤ ਗਾਇਆ ਵੀ ਬੋਤਲ ਦੇ ਅਸ਼ ਕਿੱਦਾਂ ਇੱਕ ਦਿਨ ਲੁੱਟਿਆ ਜਾਵੇਗਾ, ਖਾਲੀ ਬੋਤਲ ਵਾਂਗੂ ਕਬਾੜ 'ਚ ਸੁੱਟਿਆ ਜਾਵੇਗਾ, ਬਚਦਾ ਨਹੀਂ ਉਹ ਬੰਦਾ ਜਿਹਦੇ ਖੰਜਰ ਖੋਬ ਜਾਵੇ, ਲੱਗਦਾ 5 ਦਰਿਆ ਦੀ ਧਰਤੀ 6ਵੇਂ ਵਿੱਚ ਨਾ ਡੁੱਬ ਜਾਵੇ। ਕੀ ਬਾਤ ਹੈ। ਸਾਰਾ ਹੀ ਪੰਜਾਬ ਮਖਾਨਾ ਬਣ ਕੇ ਰਹਿ ਚੱਲਿਆ, ਸਾਰੇ ਭਾਰਤ ਵਿੱਚੋਂ ਪਹਿਲਾ ਨੰਬਰ ਲੈ ਚੱਲੇ, ਮਤਲਬ ਅੱਛਾ ਗੀਤ ਆ ਸੁਣਨ ਵਾਲਾ ਨਾ। ਤੇ ਕਦੋਂ ਤੱਕ ਸੁਣਨ ਨੂੰ ਮਿਲੂਗਾ ਇਹ? ਬਸ ਹੁਣ ਆ ਗਈ ਕੈਸਟ ਉਹ। ਅੱਛਾ। ਹਾਂ, ਮੈਂ TV 'ਤੇ ਥੋੜ੍ਹੀ ਘੱਟ ਪਬਲਿਸਿਟੀ ਕਰਦਾ, ਕਿਉਂਕਿ ਇਹਦੇ ਲਈ ਮਾਇਆ ਵੀ ਚਾਹੀਦੀ ਹੁੰਦੀ ਹੈ ਜ਼ਿਆਦਾ। ਮੇਰੇ ਦੋਸਤ ਮਿੱਤਰ ਕੁਛ ਨਾ ਕੁਛ ਕੱਢ ਲੈਂਦੇ ਆ, ਜਿਹਨੂੰ ਮੈਂ 6 ਮਹੀਨੇ ਬਾਅਦ ਦੱਸਾਂ ਵੀ ਰਿਕੈਸਟ ਆਈ ਆ, ਉਹ ਸੁਣ ਲੈਂਦੇ ਆ। ਸਹੀ ਹੈ। ਹਾਂ, ਲੋਕਾਂ ਤੱਕ ਨਾ ਪੁੱਜੇ ਫਿਰ ਮੈਂ ਟੈਲੀਫੋਨ 'ਤੇ ਕੋਈ ਮੈਨੂੰ ਪੁੱਛਦਾ ਗੀਤ ਆਇਆ, ਮੈਂ ਕਹਿੰਦਾ ਵੀ ਆ ਗਿਆ ਲੈ ਲਾ, ਜਾਂ YouTube 'ਤੇ ਚਲਿਆ ਜਾਂ ਨੈੱਟ 'ਤੇ ਚਲਿਆ, ਫਿਰ ਮੈਂ ਦੱਸ ਦਿੰਦਾ ਨਾ। ਕੀ ਕਹਿਣਾ ਚਾਹੋਗੇ ਅੱਜ ਦੇ ਕਲਾਕਾਰਾਂ ਦੇ? ਬਹੁਤ ਸਾਰੇ ਰੇਟ ਵੱਧ ਗਏ ਨੇ, ਪਰ ਤੁਸੀਂ ਸਬਰ ਸੰਤੋਖ ਦੀ ਗੱਲ ਪਹਿਲਾਂ ਹੀ ਕੀਤੀ ਹੈ, ਆਪਣੇ ਪ੍ਰੋਗਰਾਮਾਂ ਦੀ ਗਿਣਤੀ ਦੇ ਬਾਬਾ। ਪ੍ਰੋਗਰਾਮ ਦੀ ਗੱਲ ਇਸ ਟੈਣਾ ਸਾਹਿਬ ਵੀ ਇਹ ਨਾ ਔਸਤ ਠੀਕ ਨਿਕਲ ਜਾਂਦੀ ਸਾਡੀ,
ਜਿਵੇਂ ਜਿਵੇਂ ਧਾਰਮਿਕ ਗੁਰਪੁਰਬ ਆ ਜਾਂਦੇ ਆ, ਸ਼੍ਰੀ ਰਵਿਦਾਸ ਮਹਾਰਾਜ ਦਾ ਦਿਨ ਆ ਜਾਂਦਾ, ਭਗਤ ਸਿੰਘ ਦਾ ਦਿਨ ਆ ਜਾਂਦਾ, ਸ਼੍ਰੀ ਭਗਤ ਸਿੰਘ ਦਾ, ਜਿਵੇਂ ਬਾਬਾ ਵਿਸ਼ਵਕਰਮਾ ਜੀ ਆ ਗਏ, ਇਹਦੇ ਨਾਲ ਨਾ ਸਾਡੀ ਪੂਰੀ ਨਿਕਲ ਆਉਂਦੀ ਆ ਪ੍ਰੋਗਰਾਮ ਦੀ, 7-8-10 ਪ੍ਰੋਗਰਾਮ ਨਾ ਨਿਕਲ ਆਉਂਦੇ ਆ, ਜਿਹੜੇ ਹੁੰਦੇ ਆ ਘੱਟ ਪੈਸਿਆਂ ਵਾਲੇ ਅਤੇ ਹੁੰਦੇ ਆ ਜਿਹੜੇ ਸ਼ਾਂਤੀ ਵਾਲੇ ਪੈਸੇ, ਜਿਹੜੇ ਕਈ ਵਾਰੀ ਹੁੰਦਾ ਵੀ ਕਿ ਬਹੁਤ ਪੈਸੇ ਆ ਗਏ ਇੱਕ ਪ੍ਰੋਗਰਾਮ ਹੀ ਲੱਗਿਆ। ਹੁਣ ਜਿਹੜੇ ਜ਼ਿਆਦਾ ਪ੍ਰੋਗਰਾਮ ਦੇ ਪੇਮੈਂਟ ਲੈਂਦੇ ਆ, ਇਹ ਤਾਂ ਹੁਣ ਉਹੀ ਦੱਸ ਸਕਦੇ ਹਾਂ ਵੀ ਆਪਾਂ ਕੀ ਹੋ ਲੈਂਦੇ ਹਾਂ। ਆਪਾਂ ਨੂੰ ਐਵੇਂ ਜੀ ਵੀ ਸਹਿਜ ਪੱਖ ਸੋ ਮਿੱਠਾ ਹੋਏ ਭਾਅ ਜੀ, ਜਾਣੀ ਦਰਮਿਆਨਾ ਜਿਹਾ ਚੱਲਦੇ ਚੱਲਦੇ ਨਾ ਸੰਤੁਸ਼ਟ ਹੋ। ਹਾਂ ਸੰਤੁਸ਼ਟ ਹਾਂ ਭਾਅ ਜੀ। ਅਤੇ ਜਿਹੜੇ ਤੁਹਾਡੇ ਬੱਚੇ ਨੇ ਹਾਂਜੀ ਜਾਂ ਅਗਲੀ ਪੀੜ੍ਹੀ ਆ ਹਾਂਜੀ, ਉਹ ਵੀ ਗਾਉਣ ਦਾ ਸ਼ੌਕ ਰੱਖਦੇ ਨੇ ਜਾਂ ਨਹੀਂ? ਗਾਉਣ ਦਾ ਸ਼ੌਕ ਨਹੀਂ ਰੱਖਦੇ, ਉਹ ਸੁਣਨ ਦਾ ਸ਼ੌਕ ਰੱਖਦੇ। 3-4 ਗਾਣੇ ਤੁਸੀਂ ਸਾਨੂੰ ਸਾਡੀ ਪਸੰਦ ਦੇ ਸੁਣਾਏ ਆ ਹਾਂਜੀ, ਅਸੀਂ ਚਾਹੁੰਦੇ ਹਾਂ ਕਿ ਇੱਕ ਗਾਣਾ ਜਿਹੜਾ ਤੁਹਾਨੂੰ ਸਭ ਤੋਂ ਵੱਧ ਚੰਗਾ ਲੱਗਦਾ, ਤੁਹਾਡੇ ਦਿਲ ਦੇ ਬਹੁਤ ਨੇੜੇ ਹੋਵੇ, ਠੀਕ ਆ ਜੀ, ਉਹ ਸਾਡੇ ਦਰਸ਼ਕਾਂ ਨਾਲ ਸਾਂਝਾ। ਮਾਂ ਵੀ ਕਹਿੰਦੀ ਧੀਆਂ ਤਾਈਂ ਮਰ ਜਾਣੀਆਂ, ਬਾਪੂ ਵੀ ਕਹਿੰਦਾ ਧੀਆਂ ਤਾਈਂ ਮਰ ਜਾਣੀਆਂ, ਪਰ ਇਹ ਦੁੱਖੜੇ ਹੰਢਾਉਣ ਜੋਗੀਆਂ, ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲਿਓ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ, ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲਿਓ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ। ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਅਤੇ ਜਾਂਦਿਆਂ ਜਾਂਦਿਆਂ ਨਵੇਂ ਪੂਰ ਦੇ ਕਲਾਕਾਰਾਂ ਲਈ ਕੀ ਕਹਿਣਾ ਚਾਹੋਗੇ? ਨਵੇਂ ਪੂਰ ਦੇ ਕਲਾਕਾਰ ਨੂੰ ਮੈਂ ਭਾਅ ਜੀ, ਜੇ ਕਈ ਅੱਛੇ ਕਲਾਕਾਰ ਵੀ ਉਹਨਾਂ 'ਚ, ਉਹਨਾਂ ਦੇ ਮੈਂ ਗੀਤ ਸੁਣਦਾ ਵੀ। ਅੱਛਾ ਜੀ, ਜਾਣੀ ਸੰਗੀਤ ਵਿੱਚੋਂ ਸੰਗੀਤ ਨਿਕਲਦਾ। ਬਾਕੀ ਮੈਂ ਸੰਦੇਸ਼ ਤਾਂ ਮੈਂ ਬੇਨਤੀ ਕਰੂੰਗਾ ਸੰਦੇਸ਼ ਦੇ ਰੂਪ 'ਚ ਵੀ ਗੀਤ ਚੰਗੇ ਸੁਣੋ, ਅਤੇ ਕਲਾਕਾਰਾਂ ਨੂੰ ਬੇਨਤੀ ਹੈ ਵੀ ਚੰਗੇ ਗੀਤ ਗਾਓ, ਵੀ ਜਾਣੇ ਜਾਣੇ ਜਿਹੜੇ ਬੰਦੇ ਤਾਂ ਕਹਿੰਦੇ ਭੁੱਲਿਆ ਨਾ ਜਾਣੀ ਜਾਂ ਰਾਹ ਪੈ ਜਾਵੇ, ਫਿਰ ਵੀ ਪਿੱਛੇ ਨੂੰ ਮੁੜਨਾ ਚਾਹੀਦਾ। ਸਾਡੇ ਸਮਾਜਿਕ ਤੌਰ 'ਤੇ ਸਾਡੇ ਪੰਜਾਬ ਦਾ ਮਾਹੌਲ ਵਧੀਆ ਕਰਨ ਲਈ ਅੱਛੇ ਗੀਤ ਗਾਓ, ਜਿਹਦਾ ਕੋਈ ਉਲਾਂਭਾ ਨਾ ਕਲਾਕਾਰਾਂ ਨੂੰ ਆਵੇ। ਜਿਵੇਂ ਯਮਨ ਜੱਟ ਨੇ ਕਹੀ ਸੀ ਵੀ ਜੇ ਤੁਸੀਂ ਚੰਗਾ ਕਰੋਗੇ ਤਾਂ ਚੰਗਾ ਖਾਓਗੇ ਅਤੇ ਚੰਗਾ ਪੀਓਗੇ, ਅਤੇ ਜੋ ਉਹਨਾਂ ਨੇ ਆਪਣੇ ਬੱਚਿਆਂ ਬਾਰੇ ਵੀ ਲਿਖਿਆ ਵੀ ਕਹਿੰਦੇ ਵੀ ਜਿਹੜੇ ਆਪਣੇ ਬੱਚੇ ਨੇ ਮਾਂ ਬਾਪ ਨੂੰ ਹਮੇਸ਼ਾ ਖੁਸ਼ ਰੱਖਿਆ ਉਹ ਖੁਸ਼ ਰਹਿੰਦਾ, ਜੇ ਅਸੀਂ ਆਮ ਸਰੋਤਿਆਂ ਨੂੰ ਖੁਸ਼ ਰੱਖਾਂਗੇ ਨਾ ਉਹ ਸਾਨੂੰ ਵੀ ਖੁਸ਼ੀਆਂ ਦੇਣਗੇ, ਸਹੀ ਹੈ, ਸਾਨੂੰ ਆਸ਼ੀਰਵਾਦ ਦੇਣਗੇ ਲੋਕ। ਜੀ ਹਾਂਜੀ, ਅਤੇ ਪਾਲੀ ਜੀ ਦਿਲ ਬਹੁਤ ਕਰਦਾ ਸੀ ਕਿ ਗੱਲਾਂ ਬਾਤਾਂ ਲੰਮੀਆਂ ਕੀਤੀਆਂ ਜਾਣ, ਪਰ ਵਕਤ ਦੀ ਘਾਟ ਆ ਜਿਹੜੀ ਰੁਕਣ ਦਾ ਇਸ਼ਾਰਾ ਕਰ ਰਹੀ ਹੈ। ਤੁਸੀਂ ਅਜੀਤ ਵੈਬ ਟੀਵੀ ਦੇ ਸਟੂਡੀਓ ਆਏ, ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ, ਆਪਣੀ ਗਾਇਕੀ ਦੇ ਨਮੂਨੇ ਪੇਸ਼ ਕੀਤੇ, ਅਸੀਂ ਤੁਹਾਡੇ ਦਿਲੀ ਧੰਨਵਾਦ। ਮੈਂ ਤੁਹਾਡਾ ਬਾਜੀ ਸਾਰੀ ਟੀਮ ਦਾ ਵੀ, ਅਜੀਤ ਵੈਬ ਟੀਵੀ ਵਾਲਿਆਂ ਦਾ ਵੀ, ਅਤੇ ਤੁਹਾਡਾ ਵੀ ਸਵਰਨ ਟਹਿਣਾ ਜੀ, ਤੁਹਾਡੇ ਦੋਸਤਾਂ ਦਾ ਵੀ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਵੀ ਤੁਸੀਂ ਗਾਇਕ ਹੋਏ, ਮੈਨੂੰ ਜ਼ਰੂਰ ਯਾਦ ਕਰ ਰਹੇ ਹੋ। ਮੈਨੂੰ ਵੈਸੇ ਨਾ ਇਸ ਤਰ੍ਹਾਂ ਹੁੰਦਾ ਵੀ ਕਈ ਵਾਰੀ ਤੁਸੀਂ ਵੀ ਹੁੰਦਾ ਵੀ ਬਹੁਤ ਵੱਡੇ ਵੱਡੇ ਕਲਾਕਾਰਾਂ ਦੀ ਇੰਟਰਵਿਊ ਹੁੰਦੀ ਆ, ਮੈਨੂੰ ਇਸ ਤਰ੍ਹਾਂ ਲੱਗਦਾ ਹੁੰਦਾ ਵੀ ਮੈਨੂੰ ਤੁਹਾਡਾ ਆਸਰਾ ਮਿਲ ਗਿਆ। ਜੀ ਸ਼ੁਕਰੀਆ, ਹਾਂਜੀ ਸ਼ੁਕਰੀਆ, ਥੈਂਕ ਯੂ ਭਾਅ ਜੀ, ਥੈਂਕ ਯੂ। ਦੋਸਤੋ, ਇਹ ਸਨ ਸੱਭਿਆਚਾਰਕ ਅਤੇ ਪਰਿਵਾਰਕ ਗਾਇਕੀ ਨੂੰ ਸਮਰਪਿਤ ਪਾਲੀ ਦੇ ਤਵਾਲੀਆ ਹੋਰਾਂ ਦੇ ਨਾਲ ਵਿਸ਼ੇਸ਼ ਮੁਲਾਕਾਤ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਏਗੀ। ਹੁਣ ਦਿਓ ਆਗਿਆ, ਤੁਹਾਡੀ ਬਹੁਤ ਬਹੁਤ ਮਿਹਰਬਾਨੀ।